सरकार ਜਿਵੇਂ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਮੁਲਾਜ਼ਮਾਂ ਦੇ ਨੂੰ ਪੇਸ਼ ਕੀਤੀ ਉਸ ਤੋਂ ਸਾਡੇ ਮੁਲਾਜ਼ਮ ਸੰਤੁਸ਼ਟ ਨਹੀਂ ਹੈਗੇ। ਸਰਕਾਰੀ ਮੁਲਾਜ਼ਮ ਜਿੰਨੇ ਵੀ ਹੈ ਤੇ ਜੋ ਵੀ ਮੰਗਾਂ ਉਹਨਾਂ ਨੇ ਰੱਖੀਆਂ ਨੇ ਕੀ ਮੰਗ ਰੱਖੀ ਹੈ ਤੁਹਾਡੇ ਮੋਰੇ ਕਮਿਸ਼ਨ ਨੇ ਇਹ ਦੱਸੋ। ਜਿਵੇਂ ਪੇ ਕਮਿਸ਼ਨ ਦੀ ਰਿਪੋਰਟ ਨਹੀਂ ਹੈ, ਕਲੀਅਰ ਨਹੀਂ ਹੈ। ਛੇਵਾਂ ਪੇ ਕਮਿਸ਼ਨ ਦੇ ਵਿੱਚ ਜਿਹੜਾ ਇਹਨਾਂ ਨੇ ਬਹੁਤ ਜਲਦੀ ਇਹੋ ਜਿਹੀ ਮੰਗ ਮੁਲਾਜ਼ਮਾਂ ਦੀ ਸੀਗੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਓ। ਇਹ ਵੀ ਮੰਗ ਜਿਹੜੀ ਇਹਨਾਂ ਨੇ ਠੁਕਰਾ ਦਿੱਤੀ ਆ। ਇਹਦੇ ਵਿੱਚ ਇਹਨਾਂ ਦੀ ਕੋਈ ਪ੍ਰੋਵੀਜ਼ਨ ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਹੱਕ ਸਾਡੇ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਹੱਕ ਸਾਡੇ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜਿਹੜੀ ਇਹ ਦਫ਼ਤਰ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਤੁਸੀਂ ਸਰਕਾਰੀ ਮੁਲਾਜ਼ਮ ਹੋ ਔਰ ਮੌਜੂਦਾ ਸਰਕਾਰ ਦੇ ਖਿਲਾਫ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਔਰ ਮੁਰਦਾਬਾਦ ਦੀ ਨਾਰਾ ਲਗਾ ਰਹੇ ਹੋ, ਕੀ ਕਹਾਣੀ ਕੀ ਹੈ ਜਰਾ ਦੱਸਿਓ ਸਾਰਾ ਦਫ਼ਤਰ। ਸਰ, ਪੰਜਾਬ ਸਰਕਾਰ ਨੇ ਜਿਹੜੀ 6ਵੇਂ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਮੁਲਾਜ਼ਮਾਂ ਦੇ ਨੂੰ ਪੇਸ਼ ਕੀਤੀ ਉਸ ਤੋਂ ਸਾਡੇ ਮੁਲਾਜ਼ਮ ਸੰਤੁਸ਼ਟ ਨਹੀਂ ਹੈਗੇ। ਸਰਕਾਰੀ ਮੁਲਾਜ਼ਮ ਜਿੰਨੇ ਵੀ ਹੈ ਤੇ ਤਾਂ ਕਰਕੇ ਧਰਨਾ ਕੀਤਾ ਜਾ ਰਿਹਾ। ਬੱਚੇ ਸਾਰੇ ਮੁੱਦੇ ਵਿੱਚ ਹੀ ਨੇ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ ਤੇ ਤੁਸੀਂ ਪ੍ਰੈਸ ਨੋਟ ਵਿੱਚ ਮੈਡਮ ਲਿਖਿਓ ਕੱਚੇ ਮੁਲਾਜ਼ਮ ਨੂੰ ਪੱਕਾ ਕਰਨ ਲਈ ਜਿਹੜਾ ਮੇਨ ਮੁੱਦਾ ਹੈ ਕਮਿਸ਼ਨਰ ਨੇ ਕੀ ਮਤਲਬ ਤੁਹਾਡੇ ਖਿਲਾਫ ਇੰਨਾ ਕਾਰਵਾਈ ਕਰ ਦਿੱਤਾ ਕਿ ਤੁਹਾਨੂੰ ਅੱਜ ਧਰਨਾ ਦੇਣਾ ਪੈ ਗਿਆ, ਉਹ ਜਰਾ ਸਪਸ਼ਟ ਕਰੋ। 6ਵੇਂ ਪੇ ਕਮਿਸ਼ਨ ਦਾ ਹੈ ਜੀ, ਰਿਪੋਰਟ ਕਲੀਅਰ ਨਹੀਂ ਕੀਤੀ ਸਰਕਾਰ ਨੇ। ਜੋ ਦਿੱਤੀ ਹੈ ਉਹਦੇ ਤੋਂ ਸਾਡੇ ਮੁਲਾਜ਼ਮ ਨਾਰਾਜ਼ ਨੇ, ਸਰਕਾਰ ਦੇ ਖਿਲਾਫ ਨੇ ਤੇ ਜੋ ਵੀ ਮੰਗਾਂ ਉਹਨਾਂ ਨੇ ਰੱਖੀਆਂ ਨੇ। ਕੀ ਮੰਗ ਰੱਖੀ ਹੈ ਤੁਹਾਡੇ ਮੋਰੇ ਕਮਿਸ਼ਨਰ ਨੇ ਇਹ ਦੱਸੋ। 6ਵੇਂ ਪੇ ਕਮਿਸ਼ਨ ਦੀ ਰਿਪੋਰਟ ਨਹੀਂ ਹੈ, ਕਲੀਅਰ ਨਹੀਂ ਹੈ ਤੇ ਬਾਕੀ ਕੱਚੇ ਮੁਲਾਜ਼ਮਾਂ ਨੂੰ ਹਲੇ ਤੱਕ ਪੱਕੇ ਨਹੀਂ ਕੀਤਾ ਗਿਆ। ਹਾਂਜੀ ਨਹੀਂ ਚਾਹੁੰਦਾ ਅਫਸਰ ਸਰ ਜਿਹੜਾ ਅੱਜ ਇਹ ਧਰਨਾ ਪ੍ਰਦਰਸ਼ਨ ਹੋ ਰਹੇ ਇਹਦੇ ਬਾਰੇ ਵੇਰਵਾ ਜਰਾ ਦੱਸੋ ਜਰਾ। ਇਹਦੇ ਬਾਰੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਪੂਰੇ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਚੱਲਦੇ ਆ 6ਵੇਂ ਪੇ ਕਮਿਸ਼ਨ ਦੀ ਰਿਪੋਰਟ ਸੰਬੰਧੀ। ਜਿਹੜੀ ਮੇਨ ਡਿਟੇਲ ਦੇ ਵਿੱਚ ਇਹ ਆ ਕਿ ਜਿਹੜਾ ਸਾਡਾ ਡੈਪਰੀਸ਼ੀਏਸ਼ਨ ਅਨਾਉਂਸ ਆ ਡੀਏ ਸੀਗਾ, ਸਰਕਾਰ ਸਾਨੂੰ 4.5 ਸਾਲ ਤੋਂ ਉਹ ਕਿਸੇ ਨੂੰ ਨਹੀਂ ਦੇ ਰਹੇ। ਇਹਦੇ ਨਾਲ ਸਾਡੀਆਂ ਜਿਹੜੀਆਂ ਆ ਮੰਗਾਂ ਪ੍ਰਭਾਵਿਤ ਹੋਈਆਂ ਆ। 6ਵਾਂ ਪੇ ਕਮਿਸ਼ਨ ਦੇ ਵਿੱਚ ਜਿਹੜਾ ਇਹਨਾਂ ਨੇ ਬਹੁਤ ਜਲਦੀ ਇਹੋ ਜਿਹੀ ਮੰਗ ਮੁਲਾਜ਼ਮਾਂ ਦੀ ਸੀਗੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਿਓ। ਇਹ ਵੀ ਮੰਗ ਜਿਹੜੀ ਇਹਨਾਂ ਨੇ ਠੁਕਰਾ ਦਿੱਤੀ ਆ। ਇਹਦੇ ਵਿੱਚ ਇਹਨਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਰੱਖੀ ਗਈ। ਦੂਸਰੀ ਗੱਲ ਆ ਕਿ ਇਹਨਾਂ ਨੇ ਕਿਹਾ ਸੀਗਾ ਕਿ ਪੇ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਹਰੇਕ ਮੁਲਾਜ਼ਮ ਦੀ ਜਿਹੜੀ ਬੇਸ ਪੇ ਆ 2.59 ਦੇ ਨਾਲ ਮਲਟੀਪਲ ਕਰਕੇ ਉਹਨੂੰ ਅਸੀਂ ਗ੍ਰੇਡ ਪੇ ਜਿਹੜਾ ਉਹਦੇ 'ਚ ਮਰਜ ਕਰ ਦਿਆਂਗੇ ਤੇ ਜਿਹੜੀ ਕੇਂਦਰ ਸਰਕਾਰ ਦਾ ਡੀਏ ਆ ਉਹਦੀ ਤਰਜ਼ ਦੇ ਉੱਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਜਿਹੜੀ ਤਨਖਾਹ ਦਿੱਤੀ ਜਾਊਗੀ। ਜਿਹੜੀਆਂ ਕਿ ਇਹਨਾਂ ਦੇ ਵਿੱਚ ਜਦੋਂ ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਕਿ ਅੱਜ ਤੋਂ 2 ਸਾਲ ਪਹਿਲਾਂ ਸਰਕਾਰ ਨੂੰ ਦੇਣੀ ਚਾਹੀਦੀ ਸੀਗੀ, ਪਰ ਉਹਨਾਂ ਨੇ ਲਟਕਾਉਂਦੇ ਇਹਨਾਂ ਨੇ ਹੁਣ ਇਸ ਸਮੇਂ ਦਿੱਤੀ ਆ, ਜਿਹੜੀ ਕਿ ਉਹ ਵੀ ਸਰਕਾਰ ਨੇ ਮੁਲਾਜ਼ਮ ਜਿਹੜੇ ਆ ਉਹ ਇਹਦੇ ਤੋਂ ਬਿਲਕੁਲ ਸੰਤੁਸ਼ਟ ਨਹੀਂ ਹੈਗੇ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀ ਪੇ ਕਮਿਸ਼ਨ ਦੀ ਰਿਪੋਰਟ ਆ ਇਹਨੂੰ ਰਿਵਾਈਜ਼ ਕਰਕੇ ਦੁਬਾਰਾ ਇਹਦੇ 'ਚ ਸੋਧ ਕਰਕੇ ਜੋ ਇਹਨਾਂ ਨੇ ਦੱਸਿਆ ਸੀਗਾ ਸਾਡੇ ਜਿਹੜਾ ਡੀਏ ਰਹਿੰਦਾ ਪਿਛਲੇ ਸਾਲਾਂ ਦਾ ਮੈਡੀਕਲ ਅਲਾਊਂਸ ਜਿਹੜਾ ਆ ਉਹ ਸਾਡਾ ਘਟਾਇਆ, ਡੀਏ ਘਟਾਤਾ, ਫਿਕਸ ਐਫਟੀਏ ਜਿਹੜਾ ਸੀਗਾ ਸਾਡਾ ਫਿਕਸਡ ਐਵਰੇਜ ਅਲਾਊਂਸ ਹੁੰਦਾ ਉਹ ਇਹਦੇ ਵਿੱਚ ਲੈਸ ਕਰ ਦਿੱਤਾ। ਮੋਬਾਈਲ ਭੱਤਾ ਜਿਹੜਾ ਸੀਗਾ ਉਹ ਸਾਡਾ ਘੱਟ ਕਰ ਦਿੱਤਾ। ਹੋਰ ਵੀ ਬਹੁਤ ਸਾਰੀਆਂ ਮੰਗਾਂ ਹੈਗੀਆਂ ਰਿਟਨ ਦੇ ਵਿੱਚ ਜਿਹੜੀਆਂ ਅਸੀਂ ਇਹਨਾਂ ਨੂੰ ਦਿੱਤੀਆਂ ਪੰਜਾਬ ਸਟੇਟ ਯੂਨੀਵਰਸਿਟੀ ਸਟਾਫ ਨੇ। ਉਹਦੇ ਅਧੀਨ ਹੀ ਉਸ ਲੜੀ ਤਹਿਤ ਹੀ ਭੋਗਪੁਰ ਵਿੱਚ ਅੱਜ ਅਸੀਂ ਸਾਰਾ ਦਫ਼ਤਰੀ ਸਟਾਫ ਤੇ ਫੀਲਡ ਸਟਾਫ ਜਿਹੜੇ ਇਕੱਠੇ ਹੋ ਕੇ ਇਸ ਧਰਨੇ ਸੰਬੰਧੀ ਸਰ ਪੂਰੇ ਪੰਜਾਬ 'ਚ ਚੱਲ ਰਿਹਾ ਕਿ ਸਿਰਫ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਜੀ। ਉਸ ਲੜੀ ਦੇ ਅਧੀਨ ਹੀ ਸਾਡੇ ਅਗਰ ਕਮਿਸ਼ਨਰ ਸਾਹਿਬ ਨਹੀਂ ਮੰਨਦੇ ਤਾਂ ਤੁਹਾਡਾ ਅਗਲੀ ਰਣਨੀਤੀ ਕੀ ਹੋਊਗਾ? ਜਿਹੜੀ ਸਾਡੀ ਅਗਲੀ ਰਣਨੀਤੀ ਇਹ ਹੈ ਕਿ ਅੱਜ ਤੱਕ ਪੰਜਾਬ ਸਟੇਟ ਯੂਨੀਵਰਸਿਟੀ ਸਟਾਫ ਨੇ 30 ਤਰੀਕ ਤੱਕ ਦਾ ਸਰਕਾਰ ਨੂੰ ਅਲਟੀਮੇਟ ਦਿੱਤਾ ਕਿ 30/6/2021 ਤੱਕ ਜੇ ਸਾਡੀਆਂ ਮੰਗਾਂ ਤੁਸੀਂ ਪੂਰੀਆਂ ਨਹੀਂ ਕਰਦੇ ਤਾਂ ਉਸ ਤੋਂ ਬਾਅਦ ਦਾ ਜਿਹੜਾ ਸੰਘਰਸ਼ ਹੈ ਉਹਨੂੰ ਹੋਰ ਤੇਜ਼ ਕੀਤਾ ਜਾਊਗਾ ਤੇ 30 ਤਰੀਕ ਤੱਕ ਸਾਡੀਆਂ ਮੰਗਾਂ ਜਿਹੜੀਆਂ ਆ ਇਸੇ ਤਰ੍ਹਾਂ ਲਗਾਉਣ ਦੇ ਵਾਸਤੇ ਹੜਤਾਲ ਜਾਰੀ। ਸਰ ਸੂਤਰ ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਦਫ਼ਤਰੀ ਤੇ ਫੀਲਡ ਸਟਾਫ ਆ ਉਹ ਸਾਰੇ ਪੰਜਾਬ ਦੇ ਵਿੱਚ ਓਵਰਆਲ। ਠੀਕ ਹੈ ਜੀ। ਅਗਰ ਕਮਿਸ਼ਨਰ ਸਾਹਿਬ ਨਹੀਂ ਮੰਨਦੇ ਤੇ ਤੁਸੀਂ ਇੱਕ 7 ਤੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ ਮੰਗਾਂ ਮਨਾਉਣ ਵਾਸਤੇ। ਅੱਜ 30 ਤਰੀਕ ਤੱਕ ਜਿਹੜਾ ਆ ਮੁਕੰਮਲ ਧਰਨੇ ਇਸੇ ਤਰ੍ਹਾਂ ਪੂਰੇ ਪੰਜਾਬ 'ਚ ਜਾਰੀ ਹੈ। ਇਹ 30 ਤਾਰੀਖ ਤੱਕ ਲਗਾਤਾਰ ਚੱਲੂਗੀ ਜੀ? ਬਿਲਕੁਲ ਚੱਲੇਗੀ। ਠੀਕ ਹੈ, ਧੰਨਵਾਦ।